हाँ जी मैम, जे भूचाल आ जाए तो तुम कि चीज लैके भजोगे? भूचाल आ जाए तो मैं लगता भजना नहीं चाहिए। पहले तो मैं खुद को लेके भागूंगा, जान सही है पहले होनी चाहिए। मैं तो मॉम को लेके भागूंगा ना, क्योंकि पहली अपॉर्चुनिटी मॉम है। जे भूचाल आ जाए एक तो पहले मैं भजला बहुत बड़ी गल है, नाले जे भज भी गए नाल अपना कुत्ता चक लेना, वो अगे अगे भजूगा उन्हें फड़ के मेरी भी स्पीड वजूगी। मैं तो अपनी सहेली लैके भजागा। तुम की लैके भजोगे? मेरी गड्डी खड़ी हो उ लैके जाऊंगा। मैं अपना समान बहुत महंगा है, प्रोटीन मेरा अंशुल चेटा। अज असीं लोकां नाल गलबात करांगे ते जानांगे जे भूचाल आ जांदा तां सब तों पहलां ओह किहड़ी चीज़ लै के भजणगे। आ जाओ गलबात करदे आं। नहीं पहले तो मैं अपनी सेफ्टी देखूंगा, फिर मैं अगर कुछ हाथ आया तो भागूंगा इसको लेके। फोन नहीं लेके भजोगे? फोन तो जेब में रहता है, मेरे साथ ही रहता है। फोन बाय चांस मनो कितने रख देता? नहीं तो जान सलामत फोन तो दूसरा ले लूंगा मैं। फोन दूसरा ले लो आप। मैं तो मॉम को लेके भागूंगा ना, क्योंकि पहली अपॉर्चुनिटी मॉम है। तो और दूसरा? दूसरा दूसरा भी मॉम है भाई, जो है दो बार मम्मी को लेके थोड़ी भागूंगी। नहीं फिर भी मतलब अभी उनसे ही आ रहा है, जो आ रहा है मेरे को अभी, जो मतलब दे रहे हैं ना मतलब घर से, तो मम्मी ही दे रहे हैं, तो वही है। फोन लेके नहीं भेजोगे भाई? मेरे को तो फोन चाहिए ही नहीं। फोन चाहिए नहीं? फोन नहीं है? फोन इस वेले नहीं, अभी तो नहीं है। होने तो उसके फोन चाहिए नहीं? नहीं मतलब उतना जरूरी नहीं है मेरी लाइफ में फोन ज्यादा। जे भूचाल आ जाए एक तो पहले मैं भजला बहुत बड़ी गल है, औखे सौखे होके है ना। मैं सौखे क्यों? भजना काफी औखा लगता है उन्होंने कार्डियो, नाले जे भज भी गए नाल अपना कुत्ता चक लेना, वो अगे अगे भजूगा उन्होंने फड़ के मेरी भी स्पीड वजूगी। मतलब कुत्ते का फायदा लाना है? हाँ हाँ जी। कुत्ते ना की टॉमी साडा कुत्ता, कुत्ता दाडा कुत्ता टॉमी। और कोई चीज़? फोन नहीं, सिग्नल ही नहीं आता। उसका फायदा नहीं होना कुत्ते का फायदा होना, कुत्ते ने भजना है मगर आहो मेरे फोन का सिग्नल बद घट ही आता है। जियो का सिम तो नहीं? ना जियो बदलवाना है हूँ। मम्मा पापा ब्रूनो डॉगी, बस डॉगी डॉगी नाल बहुत प्यार है। हाँ जी। और कोई चीज़? फोन नहीं लोगे? हाँ फोन भी लवाऊंगी। भूल गए ना वो तो भूल गए, फिर की फायदा? नहीं नहीं मतलब फोन इन्ना जरूरी नहीं, बाकी लोग की ज़्यादा जरूरी है, जेडे घर में रहेंगे उन्होंने पहले कहोंगे कि तुम चलो बाहर, नहीं तो फोन तो नाल ही होंगे सारा टाइम, वो तो नाल ही रहूगा। हाँ जी। सो सानू ये दसो जे बाय चांस भूचाल आ जाए तो तुम सब तो पहले कि चीज़ लैके भजोगे? मैडम चीज़ा तो उदा बथेरिया ने, पर जे कुछ एक चीज़ लैके भजना हो मैं तो अपनी सहेली लैके ही भजागा। ਲੈ ਲੈ ਕੇ ਉਦਾਂ ਵਿਆਹ ਕਰਨ ਨਹੀਂ ਭਜਣਾ ਹੈਗਾ, ਉਦਾਂ ਭਜ ਲਾਂਗੇ, ਉਹਦਾ ਤਾਂ ਕੋਈ ਚੱਕਰ ਨਹੀਂ, ਪਰ ਸਹੇਲੀ ਮੈਨੂੰ ਬਹੁਤ ਪਿਆਰੀ ਆ ਮੇਰੀ। ਕਰਦੇ ਨਹੀਂ? ਕਰਦੇ ਵੀ ਪਿਆਰੇ ਨੇ। ਫੋਨ ਸਭ ਤੋਂ ਜ਼ਰੂਰੀ ਚੀਜ਼ ਹੁੰਦੀ ਸਾਡੀ, ਫੋਨ ਫੋਨ ਨਹੀਂ ਲਾਓਗੇ? ਉਹ ਸਹੇਲੀ ਹੈਗੀ, ਫੋਨ ਦਾ ਕੀ ਕਰਨਾ ਫਿਰ ਆਪਾਂ? ਸਹੇਲੀ ਹੈਗੀ, ਫੋਨ ਦਾ ਕੋਈ ਉਹ ਨਹੀਂ ਚੱਕਰ ਨਹੀਂ ਜੀ। ਉਸ ਚੀਜ਼ ਤਾਂ ਯਾਦ ਨਹੀਂ ਆਉਣੀ ਜੀ, ਮੈਂ ਹੀ ਭੱਜੂੰਗਾ ਜੀ ਫਿਰ ਤਾਂ। ਫੋਨ ਨਹੀਂ ਲਾਓਗੇ? ਹੋਰ ਕੋਈ ਚੀਜ਼ ਨਹੀਂ ਲਾਓਗੇ? ਫੋਨ ਦਾ ਹੀ ਕਰਨਾ, ਭੂਚਾਲ ਆ ਕੇ ਮਰਨ ਲੱਗੇ ਫਿਰ ਫੋਨ ਦੇ ਥੋੜ੍ਹਾ ਚੱਲਣਾ ਜ਼ਰੂਰੀ ਥੋੜ੍ਹੀ, ਮਾਰੇ ਜਾਂਦਾ ਹਰ ਕੋਈ। चलो ना भी मरे फिर भी बंदा भज जाता है। फायदा तो है पर फिर भी पहले है कि बिल्डिंग तो पहले बाहर निकलो, जे तुम बाहर आए किसी बिल्डिंग की खुली थान पर आ जाओ, और जे कोई मतलब जे पहले ही खुली थान तो फिर भजन की लड़ नहीं, फिर बह जाओ चुपचाप, होर क्यों हो सकता है? नहीं वो तो है पर आप इमेजिन कर रहे हो ना कि घर च होवो, तुम घर च होवो फिर बाहर ही निकलो, फिर फड़ो कुछ ना फिर भजन की करो। देखो सिचुएशन पर डिपेंड करता है कि जो भूचाल आ रहा है मैं कितने बैठी होंगी, जे तो घर बैठूंगी सब तो ना मोबाइल फोन लेके भजूंगी, सो दैट कि मेरे नियर बाय जिन्हें भी परसन है मैं उन्होंने कंटैक्ट करके उन्होंने हेल्प करा कि इस टाइम तो ये सिचुएशन हैगी है या किदा। तो दूसरी जे मेरे आस पास कोई बच्चा या कुछ ओबियस है उन्होंने ना लैके भजूंगी, किसी की लाइफ सेव होगी इस चीज़ में लगे। लाइफ सेव करोगे है ना? डेफिनेटली। अरुण जी जे बाई चांस इमेजिन करो भूचाल आ जाता तो सब तो पहले कि चीज़ लैके नठन की करोगे? मैडम मैं यही कोशिश करूँगा भी किसी की कुड़ी लैके नठ जावा। किस की कुड़ी लैके नठ जावा? ਮਤਲਬ ਆਪਣੀ ਸਹੇਲੀ ਨੂੰ ਲੈ ਕੇ ਨੱਠ ਜਾਵਾਂ, ਮੈਂ ਮਾਂ ਨੂੰ ਕਹਾਂ ਬਾਕੀ ਦੁਨੀਆਂ ਨੂੰ ਮਰਨ ਦੇ ਤਾਂ ਆਪਾਂ ਚੱਲੀਏ। ਪਹਿਲਾਂ ਤਾਂ ਤੁਸੀਂ ਗੱਲ ਕੀਤੀ ਕਿਸੇ ਦੀ ਕੁੜੀ ਲੈ ਕੇ ਭਾਜੋ, ਤਾਂ ਮੈਡਮ ਕਿਸੇ ਦੀ ਕੁੜੀ ਹੋਊਗੀ, ਇਹਦਾ ਮੁੰਡਾ ਥੋੜ੍ਹੀ ਹੋਊਗਾ।
ਘਰਦਿਆਂ ਨੂੰ ਮੈਂ ਤੁਸੀਂ ਘਰੇ ਰਹੋ ਬਾਹਰ ਭਚਾਲ ਆ ਗਿਆ ਘਰਦਿਆਂ ਦੀ ਕੋਈ ਗੱਲ ਨੀ ਦੇਖ ਲਓ ਘਰਦਿਆਂ ਨੇ ਇੰਟਰਵਿਊ ਦੇਣੀ ਹੈ ਮੈਡਮ ਕੋਈ ਨੀ ਘਰ ਪੱਕਾ ਹੀ ਆ ਉਹਨਾਂ ਦੋਨਾਂ ਤੇ ਨਹੀਂ ਕੋਂਟੈਕਟ ਮੈਂ ਬਾਹਰ ਮੈਨੂੰ ਸਹੇਲੀ ਦੀ ਟੈਨਸ਼ਨ ਹਾਂਜੀ ਸਰ ਤੁਹਾਡੇ ਦੋਸਤ ਨੇ ਤਾਂ ਕਿਹਾ ਅਸੀਂ ਕਿਸੇ ਦੀ ਕੁੜੀ ਲੈ ਕੇ ਭੱਜਣਾ ਤੁਸੀਂ ਕੀ ਲੈ ਕੇ ਭੱਜੋਗੇ ਮੇਰੀ ਗੱਡੀ ਖੜੀ ਆ ਉੱਥੇ ਉਹੀ ਲੈ ਕੇ ਜਾਊਂਗਾ ਗੱਡੀ ਲੈ ਕੇ ਜਾਓਗੇ ਭੁਜਾ ਲੈ ਕੇ ਤੁਸੀਂ ਗੱਡੀ ਲੈ ਕੇ ਜਾਓਗੇ ਬਾਪੂ ਨੇ ਘਰੇ ਨਹੀਂ ਵਾੜਨਾ ਮੈਨੂੰ ਗੱਡੀ ਤੋਂ ਬਿਨਾਂ ਹਾਂਜੀ ਘਰਦਿਆਂ ਨੂੰ ਗੱਡੀ ਜ਼ਿਆਦਾ ਪਿਆਰੀ ਹਾਂ ਤਾਂ ਮੈਂ ਵੀ ਨਾਲੇ ਜਾਊਂਗਾ ਨਾ ਹਾਂਜੀ ਦੋਵੇਂ ਚੀਜ਼ਾਂ ਪਿਆਰੀਆਂ ਤੂੰ ਲੜਾਈ ਹੋ ਰਹੀ ਉੱਥੇ ਤੁਰ ਕੇ ਆ ਜਾਣਾ ਇਹਨੇ ਤਾਂ ਮਗਰ ਤੁਸੀਂ ਕੀ ਲੈ ਕੇ ਭੱਜੋਗੇ ਮੈਂ ਕਿਹਨੂੰ ਲੈ ਕੇ ਇਹਨਾਂ ਨੂੰ ਛੱਡ ਜਿਓ ਇਹ ਤੁਹਾਨੂੰ ਲੈ ਕੇ ਜਾ ਮੈਂ ਆਪਣਾ ਸਮਾਨ ਬਹੁਤ ਮਹਿੰਗਾ ਆ ਪ੍ਰੋਟੀਨ ਮੇਰਾ ਉਹ ਮੈਂ ਲੈ ਕੇ ਜਾਊਂ ਡੱਬੇ ਡੁੱਬੇ ਵੇਲ ਫੋਨ ਦੀ ਨਹੀਂ ਲੋੜ ਸਿੱਧਾ ਪ੍ਰੋਟੀਨ ਸਾਰਾ ਕੁਝ ਫੋਨ ਜੇਬੀ 'ਚ ਹੁੰਦਾ ਮੇਰੇ ਹਾਂਜੀ ਜਿਮ ਜਾਣ ਜੁਆਇਨ ਕੀਤਾ ਹੋਇਆ ਤੁਸੀਂ ਜਿਮ ਕਿੰਨੀ ਦੇਰ ਹੋ ਗਈ ਮੈਨੂੰ ਹੋ ਹੀ ਗਿਆ ਸਾਲ ਕੁ ਹੋ ਗਿਆ ਮੈਂ ਤਾਂ ਆਪਣੀ ਫੈਮਿਲੀ ਨੂੰ ਲੈ ਕੇ ਭੱਜਾਂਗਾ ਅਤੇ ਫੈਮਿਲੀ ਹੋ ਗਈ ਤਾਂ ਸਾਰਾ ਕੁਛ ਹੈ ਅਤੇ ਫੈਮਿਲੀ ਨਹੀਂ ਹੋ ਗਈ ਤਾਂ ਕੋਈ ਖੁਸ਼ੀ ਨਹੀਂ ਹੈਗੀ ਡੈਡੀ ਬਿਨਾਂ ਤਾਂ ਕੁਛ ਵੀ ਹੈ ਨਹੀਂ ਘਰੇ ਹਾਂਜੀ ਹਾਂਜੀ ਬਾਕੀ ਆਪਣੇ ਫੈਮਿਲੀ ਬਾਰੇ ਸੋਚਣਾ ਚਾਹੀਦਾ ਉੱਦਾਂ ਸਾਰਿਆਂ ਦੀ ਹੈਲਪ ਕਰਨੀ ਚਾਹੀਦੀ ਜਦੋਂ ਵੀ ਭੁਚਾਲ ਆਵੇ ਤਾਂ ਬਾਕੀ ਤਾਂ ਉਹ ਤਾਂ ਦੇਖਣ 'ਤੇ ਆ ਕਿ ਜਿਹਦੀ ਮੌਤ ਆਈ ਆ ਤਾਂ ਉਹ ਤਾਂ ਕਦੋਂ ਵੀ ਆਈ ਜਾਣੀ ਹੈ ਸਰ ਤੁਸੀਂ ਕੀ ਲੈ ਕੇ ਭੱਜੋਗੇ ਮੈਂ ਆਪਣੀ ਕਾਰ ਲੈ ਕੇ ਭੱਜੂਗਾ ਸਰ ਕਾਰ ਲੈ ਕੇ ਭੱਜੋਗੇ ਤੁਸੀਂ ਆਪਣੀ ਹਾਂਜੀ ਜੇ ਕਾਰ ਦਾ ਕਾਰ ਦੀ ਚਾਬੀ ਨਾ ਮਿਲੀ ਫਿਰ ਤਾਂ ਉੱਦਾਂ ਹੀ ਭੱਜ ਮੈਂ ਲਾ ਲਿਓ ਲਾ ਕੇ ਭੱਜ ਜਾਊਂਗਾ ਹੋਰ ਫੋਨ ਨਹੀਂ ਲੈ ਕੇ ਭੱਜੋਗੇ ਫੋਨ ਮੇਰੀ ਜੇਬ 'ਚ ਹੀ ਹੁੰਦਾ ਉੱਦਾਂ ਜੇ ਬਾਈ ਚਾਂਸ ਫੋਨ ਕਿਤੇ ਹੋਰ ਰੱਖਿਆ ਗਿਆ ਫਿਰ ਕੋਈ ਨਹੀਂ ਫੋਨ ਛੱਡ ਕੇ ਚੱਲ ਜਾਵਾਂਗੇ ਫੋਨ ਦੀ ਕੋਈ ਗੱਲ ਨਹੀਂ ਕਾਰ ਲੈ ਕੇ ਜਾਣਾ ਕਾਰ ਲੈ ਕੇ ਜਾਣਾ ਆਪਣਾ ਫੋਨ ਫੋਨ 'ਚ ਕੀ ਚੀਜ਼ ਹੈ ਕਿਹੜਾ ਕਿਹੜੀ ਕੰਪਨੀ ਦਾ ਫੋਨ ਹੈ ਆਈਫੋਨ ਐਪਲ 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 ਵਾਲੇ ਫੋਨ ਹੈ ਫਿਰ ਉਹਨਾਂ ਕੋਲ ਤਾਂ ਕਿਹੜਾ ਫਿਰ ਮਤਲਬ ਕੀ ਹੈ ਤੁਸੀਂ ਫੋਨ ਦੇ ਵਿੱਚ ਹਜੇ ਕਿਹੜੀ ਇਨਫੋਰਮੇਸ਼ਨ ਹੈ ਜਿਹੜੀ ਤੁਸੀਂ ਨਹੀਂ ਛੱਡ ਸਕਦੇ ਫੋਨ ਨੂੰ ਲਾਈਕ ਇਨਫੋਰਮੇਸ਼ਨ ਕੁਛ ਵੀ ਨਹੀਂ ਹੈ ਇੱਦਾਂ ਦੀ ਲਾਈਕ ਕੁਛ ਖਾਸ ਨਹੀਂ ਹੈ ਜਸਟ ਇਸ ਜਸਟ ਫੋਨ ਬਟ ਜਿੱਦਾਂ ਬਹੁਤ ਫੋਨ ਬਹੁਤ ਕੰਮ ਦੀ ਚੀਜ਼ ਹੈ ਜੇ ਤੁਸੀਂ ਲਾਈਕ ਤੁਸੀਂ ਫੋਨ ਵਗੈਰਾ ਕਰ ਸਕਦੇ ਫਾਇਰ ਬ੍ਰਿਗੇਡ ਨੂੰ ਫੋਨ ਕਰ ਸਕਦੇ ਮੋਮ ਡੈਡ ਨੂੰ ਕਾਲ ਕਰ ਸਕਦੇ ਯੂ ਨੋ ਐਮਰਜੈਂਸੀ 'ਚ ਕੁਛ ਵੀ ਹੋ ਸਕਦਾ ਹੈ ਤਾਂ ਕਰਕੇ ਫੋਨ ਜ਼ਿਆਦਾ ਜ਼ਰੂਰੀ ਹੈ ਬਾਕੀ ਪੈਸੇ ਦੇ ਵੀ ਨਾਲ ਲੈ ਕੇ ਜਾਣੇ ਚਾਹੀਦੇ ਆ ਜੇ ਭੁਚਾਲ ਆਵੇ ਤੁਸੀਂ ਕੀ ਚੀਜ਼ ਲੈ ਕੇ ਭੱਜੋ ਫੋਨ ਆਪਣਾ ਕਿਉਂਕਿ ਫੋਨ ਹੀ ਇੱਕ ਇੱਦਾਂ ਦੀ ਚੀਜ਼ ਆ ਜਿਹ 'ਚ ਸਭ ਕੁਛ ਤੁਹਾਡੀ ਪ੍ਰਾਈਵੇਸੀ ਵਗੈਰਾ ਸਾਰੀ ਤੁਹਾਡੀ ਇੰਪੋਰਟੈਂਟ ਚੀਜ਼ਾਂ ਹੁੰਦੀਆਂ ਨੇ ਅਤੇ ਤੁਸੀਂ ਮਤਲਬ ਨਹੀਂ ਛੱਡ ਸਕਦੇ ਜੇ ਤੁਹਾਨੂੰ ਪੈਸੇ ਵੀ ਲੋੜ ਆ ਤੁਸੀਂ ਆਪਣਾ ਇਹਦੇ ਵਿੱਚ ਵੀ ਪੇਟੀਐਮ ਵਗੈਰਾ ਜਿੱਦਾਂ ਮਨੀ ਟ੍ਰਾਂਸਫਰ ਸਭ ਕੁਛ ਹੈਗਾ ਆ ਇਸ ਕਰਕੇ ਫੋਨ ਹੀ ਹੁਣ ਪੈਸੇ ਜੇ ਕੈਸ਼ ਦੀ ਲੋੜ ਪੈ ਗਈ ਅੱਜ ਕੱਲ੍ਹ ਸਭ ਪੇਟੀਐਮ ਵਗੈਰਾ ਹੈਗਾ ਆ ਅਤੇ ਫੋਨ ਤੋਂ ਸਭ ਕੁਛ ਹੋ ਜਾਂਦਾ ਇਸ ਲਈ ਫੋਨ ਇਜ਼ ਦਾ ਮੋਸਟ ਇੰਪੋਰਟੈਂਟ ਥਿੰਗ ਜਿਹੜੇ ਮੈਂ ਲੈ ਕੇ ਜਾਊਂਗੀ ਫੋਨ ਤੋਂ ਇਲਾਵਾ ਕੋਈ ਚੀਜ਼ ਹੋਰ ਲੈ ਕੇ ਜਾਣੀ ਹੋਵੇ ਕੁਛ ਫਿਲਹਾਲ ਤਾਂ ਫੋਨ ਹੀ ਆ ਫਿਲਹਾਲ ਤਾਂ ਫੋਨ ਹੀ ਆ ਘਰਦੇ ਨਹੀਂ ਨਹੀਂ ਘਰਦੇ ਤਾਂ ਨਾਲ ਹੀ ਜਾਣਗੇ ਨਾ ਫਿਰ ਆਪਣਾ ਆਪਣਾ ਤੋਂ ਹੀ ਜਾਣਾ ਜਾਓ ਮੈਂ ਆਪਣਾ ਫੋਨ ਲੈ ਕੇ ਜਾਊਂ ਨਹੀਂ ਘਰਦੇ ਤਾਂ ਨਾਲ ਹੀ ਆਪੇ ਆ ਜਾਣਗੇ ਤੁਸੀਂ ਕਿਹੜੀ ਚੀਜ਼ ਲੈ ਕੇ ਭੱਜੋਗੇ ਭੁਚਾਲ ਆ ਜਾਵੇ ਤਾਂ ਮੈਨੂੰ ਲੱਗਦਾ ਭੱਜਣਾ ਨਹੀਂ ਚਾਹੀਦਾ ਕੋਈ ਜਗ੍ਹਾ ਦੇਖ ਕੇ ਮੈਂ ਪਹਿਲਾਂ ਲੁਕੂੰਗੀ ਰੱਬ ਦਾ ਨਾਮ ਲੈ ਕੇ ਭੱਜ ਲਓ ਜੇ ਭੱਜਣਾ ਤਾਂ ਰੱਬ ਦਾ ਨਾਮ ਲੈ ਕੇ ਭੱਜ ਜਾਓ ਬਸ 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 ਹਾਂਜੀ ਕੋਈ ਚੀਜ਼ ਜੇ ਲੈ ਕੇ ਭੱਜਣਾ ਹੋਵੇ ਫਿਰ ਵੀ ਚੀਜ਼ ਰਨਿੰਗ ਸ਼ੂਜ਼ ਮੈਨੂੰ ਲੱਗਦਾ ਅਗਰ ਭੁਚਾਲ ਵਾਕਿੰਗ ਤਾਂ ਥੋੜ੍ਹੇ ਜਾਣਾ ਪਰ ਮੈਨੂੰ ਲੱਗਦਾ ਅਗਰ ਭੁਚਾਲ ਅਗਰ ਬਹੁਤ ਜ਼ਿਆਦਾ ਖਤਰਨਾਕ ਆ ਫਿਰ ਕਾਰ ਲੈ ਕੇ ਭੱਜ ਸਕਦੇ ਹੋ ਦੈਨ ਅਤੇ ਫੋਨ ਤਾਂ ਹੁਣ ਆਊਟਡੇਟਡ ਹੋ ਗਿਆ ਫੋਨ ਹੁਣ ਹੈਗਾ ਇਸ ਵੇਲੇ ਸਾਡੇ ਕੋਲ ਹੈਗਾ ਤਾਂ ਹੈ ਵੈਸੇ ਪਰ ਮੈਨੂੰ ਇਹਨਾਂ ਦਾ ਫੋਨ ਕੋਈ ਮਦਦ ਕਰ ਪਾਊਗਾ ਅਰਥਕੁਏਕ ਵਿੱਚ ਨਹੀਂ ਨਹੀਂ ਕਾਰ ਲੈ ਲੂੰਗੀ ਜਾਂ ਫਿਰ ਕੋਈ ਕੈਸ਼ ਮਨੀ ਦੈਟਸ ਇਟ ਹੋਰ ਨਹੀਂ ਕੋਈ ਚਾਹੀਦਾ ਹੋਊਗਾ ਹਾਂਜੀ ਮੈਮ ਜੇ ਬਾਈ ਚਾਂਸ ਭੁਚਾਲ ਆ ਜਾਵੇ ਤਾਂ ਤੁਸੀਂ ਕਿਹੜੀ ਚੀਜ਼ ਲੈ ਕੇ ਭੱਜੋਗੇ ਮੈਂ ਕੁਛ ਵੀ ਨਹੀਂ ਲੈ ਕੇ ਭੱਜੂੰਗੀ ਬਸ ਮੈਂ ਖੁਦ ਹੀ ਭੱਜੂੰਗੀ ਕਿਉਂਕਿ ਫੋਨ ਤਾਂ ਤੁਸੀਂ ਬਾਅਦ 'ਚ ਵੀ ਖਰੀਦ ਸਕਦੇ ਹੋ ਪਰ ਤੁਹਾਡੀ ਪਹਿਲਾਂ ਜਾਣ ਦਾ ਹੁੰਦਾ ਕਿ ਤੁਸੀਂ ਪਹਿਲਾਂ ਭੱਜੋ ਅਤੇ ਮੈਂ ਪਹਿਲਾਂ ਖੁਦ ਭੱਜੂ ਮੈਂ ਕੁਛ ਵੀ ਲੈ ਕੇ ਨਹੀਂ ਭੱਜੂੰਗੀ ਫਿਰ ਵੀ ਕੋਈ ਜੋ ਚੀਜ਼ ਲੈ ਕੇ ਭੱਜਣਾ ਹੋਵੇ ਮੈਂ ਆਪਣੇ ਡਾਕੂਮੈਂਟਸ ਜਿਹੜੇ ਹੁੰਦੇ ਮੀਨ ਕਿ ਤੁਹਾਡਾ ਬਰਥ ਸਰਟੀਫਿਕੇਟ ਸਾਰ ਕੁਛ ਮੈਂ ਲੈ ਕੇ ਜਾਊਂਗੀ ਕਿਉਂਕਿ ਆਪਾਂ ਜੋਬ ਲਈ ਥੋੜ੍ਹੇ ਜਾਣਾ ਹੈ ਜੋਬ ਲਈ ਨਹੀਂ ਬਟ ਐਜ਼ ਹੁੰਦਾ ਕਿ ਜੇ ਤੁਹਾਡੇ ਕੁਛ ਹੋ ਜਾਵੇ ਤਾਂ ਤੁਹਾਡੇ ਉਹ ਸੇਫ ਤਰ੍ਹਾਂ ਕਿਉਂਕਿ ਦੁਬਾਰਾ ਤੋਂ ਬਣਾਉਣੇ ਉਹ ਬਹੁਤ ਔਖੇ ਹੁੰਦੇ ਨੇ ਤਾਂ ਕਰਕੇ ਮੈਂ ਵੀ ਲੈ ਕੇ ਜਾਊਂਗੀ ਹੋਰ ਕੁਛ ਨਹੀਂ ਸਤਿ ਸ਼੍ਰੀ ਅਕਾਲ ਸਰ ਜੇ ਭੁਚਾਲ ਆ ਜਾਵੇ ਤਾਂ ਤੁਸੀਂ ਕਿਹੜੀ ਚੀਜ਼ ਲੈ ਕੇ ਭੱਜੋਗੇ ਅਜੇ ਤਾਂ ਕੁਛ ਵੀ ਨਹੀਂ ਲੈ ਕੇ ਭੱਜਾਂਗੇ ਕੁਛ ਵੀ ਲੈ ਕੇ ਨਹੀਂ ਭੱਜੋਗੇ ਕੁਝ ਲੈ ਕੇ ਭੱਜਣਾ ਹੋਵੇ ਤਾਂ ਭੱਜਣਾ ਕੀ ਆ ਲੈ ਕੇ ਕੁਛ ਵੀ ਨਹੀਂ ਤਾਂ ਰਹਿ ਲੈ ਕੇ ਕੀ ਭੱਜਣਾ ਤੁਸੀਂ ਵੀ ਤਾਂ ਫੋਨ ਫੋਨ ਮੈਮ ਅੱਜ ਕੱਲ੍ਹ ਫੋਨ ਨੂੰ ਐਸਾ ਸਿਸਟਮ ਚਲਾ ਹੋਇਆ ਉਹ ਤਾਂ ਪਕੜੇ ਵੀ ਜਾਤੇ ਹੈ ਮੋਬਾਈਲ ਲੈ ਕੇ ਕੌਣ ਜਾਏਗਾ ਕੋਈ ਜਲਦੀ ਇਤਨੀ ਜਲਦੀ ਚੀਜ਼ ਕੋਈ ਲੈ ਕੇ ਜਾ ਨਹੀਂ ਸਕਦਾ ਮੈਮ ਭੁਚਾਲ ਆ ਜਾਂਦਾ ਕਈ ਵਾਰੀ ਹੁੰਦਾ ਜੇ ਫੋਨ ਡਿੱਗ ਕੇ ਟੁੱਟ ਗਿਆ ਸ਼ਾਇਦ ਮੈਮ ਹੁਣ ਸਾਡੇ ਕੋਲ ਵੀ ਫੋਨ ਹੈਗੇ ਆ ਉਹ ਵੀ ਟੁੱਟ ਜਾਂਦੇ ਆ ਸਾਡੇ ਕੋਲ ਆਪਣੇ ਹੱਥੋਂ ਟੁੱਟ ਜਾਂਦਾ ਫੋਨ
कोई नहीं छेती होनी का भूचाल नु क्लेम नहीं नो मैम सर जे भूचाल आ जावे तो तुसी केड़ी चीज लेके भजोगे सब तो पहला कुछ नहीं फिर भी आई थिंक आई विल टेक माय फोन बिकॉज़ इसमें सब कुछ है सब कुछ क्या सब कुछ है सब कुछ में क्या क्या आता है आई मीन लाइक माई ऑल्सो बताने वाली बात तो नहीं ना होती सीक्रेट इन्फॉर्मेशन नहीं नहीं आई मीन फॉर मी लाइक मेरे सोशल अकाउंट्स इसमें मेरे पैसे भी हैं लाइक सब कुछ सो मेरे पेरेंट्स की मतलब सारी डिटेल्स एंड सब कुछ हैं तो आई डोंट वॉन्ट लाइक मेरा फ़ोन कोई भी लाइक फ़ोन केड़ा आईफोन है या दूसरा आईफोन आईफोन केड़ा 11 आईफोन 11 ठीक है तुसी की लैके भजोगे मैं तो खुद नू लेके भजूंगी ऑफिस मेरी प्रायोरिटी मैं आप हाँ ऑफिस जी का आपने प्रायोरिटी हो आप तो सोचिए उधर पहुँच सकते हो खुद स्पेशल कितना लेके जाओगे अलग हाथ पड़ गए ये भी गलत सी सही कही है फिर आई डोंट नो इतना कोई स्पेसिफिक नहीं है कि मैं लेके भजा मेरा होएगा कि मैं आप भजा मेरा फटाफट बाहर जाऊँ तुम फोन नहीं लेके भजोगे जिदा उन्होंने दी सीक्रेट इन्फॉर्मेशन नहीं कोई हैगी इस तरह की मेरी नहीं है कोई ओपन मेरे तो पासवर्ड ही भी सारे दे घर नु पता है फिर भी फोन लेके भजोगे तुसी कि नहीं जे हाथ से जो होया ते भज जांगे जे नहीं होया ते तुहाडी जगह मैं हुंदी मैं पक्का फोन लेके भजूं